ਨਾਲੀ ਜਗਰਾਉਣ ਤੇ ਮੋੜਾ ਕਲੱਬ ਧੂੜਕੋਟ ਦੀਆਂ ਟੀਮਾਂ ਇਹ ਵੀ ਖੇਡ ਗਰਾਊਂਡ ਦੇ ਵਿੱਚ ਆ ਜਾਣ ਤੇ ਪੈਣ ਜਿਹੜਾ ਮੇਰੇ ਵੀਰਿਓ ਦੌਲੀਏ ਅਲਕੜਿਆਂ ਵਾਲਾ ਹਾਸਲ ਕਰਦਾ ਹੋਇਆ ਕਲੀ ਵਾਲੇ ਵੀਰ ਨੂੰ ਬੇਨਤੀ ਆ ਗਰਾਊਂਡ ਦੇ ਵਿੱਚ ਕਲੀ ਪਾ ਦੇਵੇ ਲੈ ਅਗਲੀ ਕਬੱਡੀ ਕਹਿੰਦੇ ਆਜ਼ਾਦ ਕਬੱਡੀ ਕਲੱਬ ਢਲਕਣਾ ਲਈ ਖੇਡਦਾ ਜੀਵਨ ਟਵਾਣੇ ਦੀ ਟੀਮ ਲਈ ਸੁੱਖੇ ਤਖਤੂਪਰੀਏ ਦੀ ਟੀਮ ਲਈ ਖੇਡਦਾ ਟੋਨਾ ਬਾਰੇ ਵਾਲੀ ਆ ਕਹਿੰਦੇ ਮਾਣ ਕਰਦਾ ਨਾਮ ਸਰਪੰਚ ਕੁਲਦੀਪ ਸਿੰਘ ਜੀ ਤੇ ਦਰਸ਼ਨ ਸਿੰਘ ਪੰਚ ਮਲਾਇਆ ਵਾਲੇ ਉਹਨਾਂ ਵੱਲੋਂ 10,000 ਰੁਪਇਆ ਦਿੱਤਾ ਜਾਣਾ ਕੁੜੀਆਂ ਨੂੰ ਪਹਿਲਾ ਨਾਮ ਔਰ ਦੂਸਰਾ ਨਾਮ ਗੁਰਜੰਟ ਸਿੰਘ ਜੰਟਾ ਕਾਂਗਰਸ ਪ੍ਰਧਾਨ ਅਤੇ ਸੁਰਜੀਤ ਸਿੰਘ ਫੌਜੀ ਇਹਨਾਂ ਵੱਲੋਂ 8,000 ਰੁਪਇਆ ਦਿੱਤਾ ਜਾਣਾ ਕੁੱਲ ਨਾਮ 18,000 ਰੁਪਇਆ ਦਿੱਤਾ ਜਾਣਾ ਇਹਨਾਂ ਲੜਕੀਆਂ ਨੂੰ ਕੁਝ ਹੀ ਮਿੰਟਾਂ ਵਿੱਚ ਮੈਚ ਹੋਣ ਜਾ ਰਹੇ ਨੇ ਪ੍ਰਧਾਨ ਜੀ ਨੂੰ ਬੇਨਤੀ ਆ ਵੀ ਉਹ ਮੇਰੇ ਕੋਲ ਪੈਸੇ ਆ ਚੁੱਕੇ ਨੇ ਕਿਰਪਾ ਕਰਕੇ ਪੈਸੇ ਲੈ ਜਾਣ ਮੇਰੇ ਕੋਲ ਫੜ ਕੇ ਪ੍ਰਧਾਨ ਹਰਮੰਦਰ ਜੀ ਵੀਰੇ ਜਗਰਾਉਣ ਤੇ ਮੋੜਾ ਕਲੱਬ ਧੂੜਕੋਟ ਦੀਆਂ ਟੀਮਾਂ ਦੇ ਦਰਮਿਆਨ ਅਗਲਾ ਮੈਚ ਹੋਣ ਇਹ ਵੀ ਤਿਆਰੀ ਖਿੱਚ ਲੈਣ ਅਗਲਾ ਮੈਚ ਜਗਰਾਉਣ ਤੇ ਮੋੜਾ ਕਲੱਬ ਧੂੜਕੋਟ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾਣ ਲਓ ਸਾਹਮਣੇ ਦੌਲੀ ਪੈਂਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਪਾ ਵੀ ਜੋਧਿਆ ਕਬੱਡੀ ਨੌਜਵਾਨ ਦਾ ਚੰਦੜ ਪਿੰਡ ਆ ਜੋਧੇ ਦਾ ਆਜ਼ਾਦ ਕਲੱਬ ਢਲਕਣਾ ਲਈ ਕਬੱਡੀਆਂ ਪਾਉਂਦਾ ਹੈ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਅੱਜ ਮੇਰੇ ਵੀਰੇ ਫੁੱਲੇ ਨਹੀਂ ਸਵਾਰੇ ਬਾਕੀ ਭਾਗੀ ਕਹਿੰਦਾ ਕਬੱਡੀ ਕੱਪ ਹੈ ਤੇ ਕੰਨੀ ਤੇ ਬਿੰਦਰ ਹੈ ਤੇ ਵਿਚਾਰੇ ਪੀਤਾ ਤੇ ਨਾਲ ਕਹਿੰਦੇ ਮਾੜੇ ਦੇ ਨਾਲ ਟੱਚ ਗਾਉਂਦਾ ਹੈ ਪਰ ਪੈਣ ਜਿਹੜਾ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ ਪੈਣ ਜਿਹੜਾ ਰੇਡਰ ਦੇ ਹਿੱਸੇ ਜੁੜਦਾ ਹੋਇਆ ਆਹ ਕਹਿੰਦੇ ਵੀ ਜਿਸ ਪਿੰਡ ਦੇ ਬੱਧਨੀ ਦੇ ਕੀਪੇ ਦੀ ਪੂਰੀ ਚੜ੍ਹਾਈ ਰਹੀ ਹੈ ਭਾਵੇਂ ਚੀਤੇ ਦਾ ਖਿਤਾਬ ਦਿੱਤਾ ਹੈ ਤੇ ਉਸੇ ਪਿੰਡ ਦਾ ਪਿੰਦਰੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਹਿੰਦੇ ਇੱਕ ਬੱਧਨੀ ਕਲਾ ਤੇ ਬੱਧਨੀ ਖੁਰਦ ਬੜਾ ਮਸ਼ਹੂਰ ਕਰ ਦਿੱਤਾ ਹੈ ਪੱਕੇ ਤੌਰ ਤੇ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੈ ਸਾਹਮਣੇ ਪਿੰਦਰੀ ਮੇਰੇ ਵੀਰ ਬੱਧਨੀ ਵਾਲਾ ਕਬੱਡੀ ਪਾ ਕੇ ਬੜਾ ਤੇਜ਼ ਤਰਾਰ ਖਿਡਾਰੀ ਹੈ ਪੈਂਟ ਆਪਣੀ ਟੀਮ ਦੇ ਹਿੱਸੇ ਜੁੜਦਾ ਹੋਇਆ ਬਲਦੇਵ ਸਿੰਘ ਰਾਜਾ ਸਿੰਘ ਵਪਾਰੀ ਚਮਕੌਰ ਸਿੰਘ ਜੀ ਪੂਰੂ ਕੇ ਉਹਨਾਂ ਨੂੰ ਬੇਨਤੀ ਆ ਵੀ ਆਹ ਸਨਮਾਨ ਲੈ ਜਾਣ ਚਮਕੌਰ ਸਿੰਘ ਜੀ ਪੂਰੂ ਕੇ ਬਲਦੇਵ ਸਿੰਘ ਵਪਾਰੀ ਰਾਜਾ ਸਿੰਘ ਆਹ ਖਿਡਾਰੀ ਦਾ ਪਿੰਡ ਕਹਿੰਦੇ ਵੀ ਜੈਤੋ ਆ ਮੇਰੇ ਵੀਰ ਬਲਵੀਰ ਮੈਂਬਰ ਜੀ ਬੇਨਤੀ ਆ ਵੀ ਆਹ ਸਨਮਾਨ ਕਰੋ ਜੀ ਵੀਰੇ ਕਿਸੇ ਨੇ ਵੀ ਰੈਫਰੀ ਦੇ ਨਾਲ ਕਰਿੰਤੂ ਪ੍ਰਿੰਤੂ ਨਹੀਂ ਕਰਨੀ ਕਿਸੇ ਖਿਡਾਰੀ ਨੇ ਰੈਫਰੀ ਦੇ ਨਾਲ ਕਰਿੰਤੂ ਪ੍ਰਿੰਤੂ ਨਹੀਂ ਕਰਨੀ ਆਹ ਸਨਮਾਨ ਦੇਖ ਰਹਾ ਸਨਮਾਨ ਲਓ ਹਾਂ ਵੀਰੇ ਫੋਟੋਗ੍ਰਾਫਰ ਨੂੰ ਬੇਨਤੀ ਵੀਰੇ ਫੋਟੋ ਖਿੱਚ ਕਰਾ ਦਿਓ ਕੋਈ ਗੱਲ ਨਹੀਂ ਵੀਰੇ ਰੈਫਰੀ ਦਾ ਫੈਸਲਾ ਵੀਰ ਜੀ ਅਟਲ ਹੈ ਸਨਮਾਨ ਚਮਕੌਰ ਸਿੰਘ ਜੀ ਪੂਰੂ ਕੇ ਉਹਨਾਂ ਨੂੰ ਬੇਨਤੀ ਆ ਵੀ ਸਨਮਾਨ ਲੈ ਜਾਣਾ ਆਪਦਾ ਕਬੱਡੀ 57 ਕਿਲੋ ਫਾਈਨਲ ਮੈਚ ਵਾਲੀਆਂ ਦੋਨੋਂ ਟੀਮਾਂ ਉਹ ਵੀ ਗਰਾਊਂਡ ਦੇ ਵਿੱਚ ਆ ਜਾਣ ਕਬੱਡੀ 57 ਕਿਲੋ ਫਾਈਨਲ ਮੈਚ ਵਾਲੀਆਂ ਦੋਨੋਂ ਟੀਮਾਂ ਪਾ ਵੀ ਨੌਜਵਾਨਾਂ ਮੈਚ ਸ਼ੁਰੂ ਕਰਵਾਓ ਜੀ ਦੌਲਤ ਸਿੰਘ ਪਾ ਵੀ ਨੌਜਵਾਨਾਂ ਅਗਲੀ ਕਬੱਡੀ ਉਹਨਾਂ ਨੂੰ ਬੇਨਤੀ ਆ ਚਮਕੌਰ ਸਿੰਘ ਜੀ ਬਾਕੀ ਤਗੜਾ ਮੈਚ ਹੈ ਦੋਨੀ ਟੀਮਾਂ ਦੇ ਦਰਮਿਆਨ ਫਸਟ ਇਨਾਮ ਲੜਕੀਆਂ ਦਾ ਸਰਪੰਚ ਕੁਲਦੀਪ ਸਿੰਘ ਤੇ ਦਰਸ਼ਨ ਸਿੰਘ ਪੰਚ ਵੱਲੋਂ 10,000 ਰੁਪਇਆ ਲੜਕੀਆਂ ਦਾ ਫਸਟ ਇਨਾਮ ਦਿੱਤਾ ਜਾਣਾ ਹੈ ਸੈਂਕੜ ਇਨਾਮ ਲੜਕੀਆਂ ਦਾ ਗੁਰਜੰਟ ਸਿੰਘ ਜੰਟਾ ਤੇ ਸੁਰਜੀਤ ਸਿੰਘ ਫੌਜੀ ਵੱਲੋਂ 8,000 ਰੁਪਇਆ ਜਿਹੜਾ ਦਿੱਤਾ ਜਾਵੇਗਾ ਵੀਰੇ ਮੈਚ ਸ਼ੁਰੂ ਕਰਾ ਦਿਓ ਰੇਸ਼ਮ ਜੀ ਆਓ ਜੀ ਆਓ ਮਾਣ ਸਨਮਾਨ ਲਓ ਜੀ ਮੈਚ ਸ਼ੁਰੂ ਕਰਾ ਦਿਓ ਚਮਕੌਰ ਸਿੰਘ ਜੀ ਪੂਰੂ ਕਾ ਨਾਜਰ ਸਿੰਘ ਰਾਜਾ ਸਿੱਖ ਇਹ ਵੀ ਆਪਣਾ ਸਨਮਾਨ ਲੈ ਲੈਣ ਜੀ ਆਹ ਫੜੋ ਜੀ ਸਨਮਾਨ ਮੈਚ ਸ਼ੁਰੂ ਕਰਵਾਓ ਭਾਈ ਉਧਰ ਕਬੱਡੀ ਦਾ ਮਹਾਨ ਖਿਡਾਰੀ ਕਿ ਕਦੇ ਖੱਟੀ ਪਾਉਂਦਾ ਕਿਤੇ ਲਾਲ ਕੁੜੇ ਦਾ ਨਾਂ ਹੈ ਜਮੇਰ ਜਲਾਲ ਕੁੜੇ ਜਲਾਲ ਦਾ ਜਮੇਰ ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚਿਆ ਜੀ ਆਇਆਂ ਨੂੰ ਆਖਿਆ ਜਾ ਰਿਹਾ ਕਲੱਬ ਵੱਲੋਂ ਅਜਮੇਰ ਜਲਾਲ ਵੀਰੇ ਮੈਚ ਸ਼ੁਰੂ ਕਰਾ ਦਿਓ ਜਲਦੀ ਦੇ ਨਾਲ ਰੈਫਰੀ ਦਾ ਫੈਸਲਾ ਅਟਲ ਫੈਸਲਾ ਸਾਡੀ ਹੱਥ ਬੰਨ ਕੇ ਬੇਨਤੀ ਹੈ ਪਲੇਅਰਾਂ ਨੂੰ ਕਿਰਪਾ ਕਰਕੇ ਚੈਨ ਲਾਉਣ ਰਵੀ ਪਾਓ ਫਿਰ ਦੌਲੀ ਸਿੰਘ ਕਬੱਡੀ ਨੌਜਵਾਨ ਗੁਰਜਾਨ ਸਿੰਘ ਜੀ ਠੇਕੇਦਾਰ ਉਹਨਾਂ ਨੂੰ ਵੀ ਸਨਮਾਨ ਕੀਤਾ ਜਾ ਰਿਹਾ ਚਮਕੌਰ ਸਿੰਘ ਜੀ ਉਹਨਾਂ ਨੂੰ ਵੀ ਸਨਮਾਨ ਕੀਤਾ ਜਾ ਰਿਹਾ ਸਨਮਾਨ ਲਓ ਜੀ ਆਪਣਾ ਸਨਮਾਨ ਚੈਨ ਲਓ ਜੀ ਬਹੁਤ ਬਹੁਤ ਧੰਨਵਾਦ ਜੀ ਵੀਰੇ ਮਨਜੀਤ ਦਾ ਬਹੁਤ ਵੱਡਾ ਧੰਨਵਾਦ ਹੈ ਜਿਹੜੇ ਮਾਨ ਸਨਮਾਨ ਕਰੇ ਇੱਕ ਮਿੰਟ ਵੀਰੇ ਟੱਲੇਆਲ ਤੇ ਦੋਦਾ ਇਹ ਵੀ ਟੀਮਾਂ ਖੇਡ ਗਰਾਊਂਡ ਦੇ ਵਿੱਚ ਆ ਜਾਣ ਮੈਕ ਸਾਡੇ ਵੀਰ ਮਨਜੀਤ ਦੇ ਹਵਾਲੇ ਆ ਵੀਰ ਉਧਰ ਸਰਦਾਰ ਰਣਜੀਤ ਸਿੰਘ ਭਾਗੀਕੇ ਸਰਪੰਚ ਵੱਲੋਂ ਵੈਸਟ ਜਾਫੀ ਨੂੰ ਜਿਹੜਾ 21,000 ਰੁਪਇਆ ਤੇ ਸਰਦਾਰ ਜਗਰੂਪ ਸਿੰਘ ਟਵਾਣਾ ਉਹਨਾਂ ਵੱਲੋਂ ਜਿਹੜਾ ਵੈਸਟ ਰੇਡਰ ਨੂੰ 21,000 ਰੁਪਇਆ
ਦੋਨੋਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਸਾਡਾ ਵੀਰਾ ਜੀਵਨ ਜਵਾਨਾ ਅਟਲ ਫੈਸਲਾ ਪੰਜੀ ਸਿਓ ਕੋਈ ਫੈਸਲਾ ਕਰੋ ਰੈਫਰੀ ਦਾ ਫੈਸਲਾ ਜਿਹੜਾ ਅਟਲ ਫੈਸਲਾ ਲਓ ਜੀ ਲਓ ਸਨਮਾਨ ਚੰਨ ਲਓ ਜੀ ਕਰੋ ਜੀ ਵੀਰੇ ਕਮੇਟੀ ਨੇ ਫੈਸਲਾ ਲਿਆ ਵੀ ਜੇ ਟੀਮ ਖੜਦੀ ਹੈ ਸਿੱਟ ਚ ਠੀਕ ਨਹੀਂ ਕੱਟੀ ਜਾਣੀ ਹੈ ਵੀਰੇ ਜੋ ਤੇ ਸਾਰੇ ਸੀਨੀਅਰ ਪਲੇਅਰ ਹੈ ਵੀਰੇ ਕੋਈ ਗੱਲ ਨਹੀਂ ਹੈਲੋ ਕਲੀ ਵਾਲਾ ਵੀਰ ਗਰਾਊਂਡ ਚ ਕਲੀ ਪਾ ਦੇ ਵੀਰੇ ਦਾ ਫੈਸਲਾ ਜਿਹੜਾ ਟੱਲ ਹੈ ਹੁਣ ਜੋ ਤੇ ਹੈ ਸਿੱਟ ਚ ਲਵਾ ਲੈ ਵੀਰੇ ਟੀਮ ਨਹੀਂ ਸਿਓ ਹੈਲੋ ਖਿਡਾਰੀਆਂ ਨੂੰ ਵੀਰੇ ਬੇਨਤੀ ਆ ਜਦੋਂ ਅਸੀਂ ਕਿਸੇ ਦੇ ਘਰ ਵਾਹ ਜਾਂਦੇ ਆ ਨਾ ਤੁਹਾਡੀ ਖਾਤਰ ਮੰਗਣ ਪਹਿਲਾਂ 100 ਗੱਲ ਸੁਣਨੀ ਪੈਂਦੀ ਆ ਫੇਰ ਤੁਹਾਨੂੰ ਦੇਣੇ ਪੈਂਦੇ ਆ ਹਾਂ ਆ ਇਹ ਗੁੱਡ ਗੱਲ ਵੀਰੇ ਰੋਲਾ ਨਾ ਪਾਓ ਪਿਆਰ ਨਾ ਖੇਡੋ ਯਾਰ ਰਪਿੰਦਰ ਜਲਾਲ ਜਾਂਦੇ ਆ ਨਾ ਸਾਨੂੰ 100-100 ਗੱਲਾਂ ਸੁਣਨੀਆਂ ਪੈਂਦੀਆਂ ਇਸ ਕਰਕੇ ਬੇਨਤੀ ਆ ਕੰਮ ਨਾ ਕਰਿਆ ਕਰੋ ਲੜਾਈ ਰਪਿੰਦਰ ਜਲਾਲ ਤੇ ਅਮਨ ਲੋਪੋਵਾਲ ਉਹ ਵੀ ਕਬੱਡੀ ਦੇ ਖੇਡ ਗਰਾਊਂਡ ਦੇ ਵਿੱਚ ਪਹੁੰਚਣ ਰਪਿੰਦਰ ਜਲਾਲ ਤੇ ਅਮਨ ਲੋਪੋ ਹੈਲੋ ਉਹਦੇ ਬੇਨਤੀ ਹੈ ਜੀ ਕੋਈ ਵੀ ਕਮੇਟੀ ਮੈਂਬਰ ਅੰਦਰ ਨਾ ਜਾਵੇ ਕਮੇਟੀ ਵੱਲੋਂ ਹੁਕਮ ਹੈ ਨਾਲ ਹੀ ਰੈਫਰੀ ਦਾ ਫੈਸਲਾ ਟੱਲ ਹੈ ਰਪਿੰਦਰ ਜਲਾਲ ਤੇ ਅਮਨ ਲੋਪੋ ਵਾਲਾ ਉਹ ਵੀ ਗਰਾਊਂਡ ਦੇ ਵਿੱਚ ਆ ਜਾਣ ਰਪਿੰਦਰ ਜਲਾਲ ਤੇ ਅਮਨ ਲੋਪੋ 9 ਸਮਿੰਟ ਕਰ ਦਿਓ ਇੱਕ ਵਾਰੀ ਉੱਪਰ ਤੋਂ ਕੀ ਫੈਸਲਾ ਲੈਣਾ ਕਮੇਟੀ ਨੇ ਹੈਲੋ ਵੀਰੇ ਜਦੋਂ ਬੋਲੀ ਜਾ ਰਹੇ ਨਾ ਕਿਰਪਾ ਕਰਕੇ ਗਰਾਊਂਡ ਚ ਆ ਜਾ ਕਰੋ ਬਹੁਤ ਧੰਨਵਾਦ ਆ ਤੁਹਾਡਾ ਵੀਰੇ ਯਾਰ ਵੀਰੇ ਟੀਮ ਗਰਾਊਂਡ ਦੇ ਵਿੱਚ ਆ ਰੌਲਾ ਪੈਣ ਦਾ ਕੋਈ ਫੈਸਲਾ ਲਵੇ ਕਮੇਟੀ ਕੀ ਕਹਿੰਦੀ ਆ ਕਿਉਂਕਿ ਅਸੀਂ ਕੁਝ ਬੋਲ ਨਹੀਂ ਸਕਦੇ ਵੀਰੇ ਸਾਡੇ ਲਈ ਦੋਨੇ ਟੀਮਾਂ ਇੱਕੋ ਜੀਆਂ ਤੇ ਇੱਕ ਵਾਰੀ ਕਮੇਟੀ ਨੇ ਫੈਸਲਾ ਲੈਣਾ ਜਿਹੜਾ ਫੈਸਲਾ ਲੈ ਲਿਆ ਕਿਉਂਕਿ ਰੈਫਰੀ ਨੇ ਫੈਸਲਾ ਕਰਤਾ ਰੈਫਰੀ ਦਾ ਫੈਸਲਾ ਟੱਲ ਆ ਤੇ ਤੁਸੀਂ ਜੋ ਕੁਝ ਫੈਸਲਾ ਲੜਾ ਤੁਹਾਡੇ ਹੱਥ ਹੈ ਵੀਰੇ ਬੇਨਤੀ ਆ ਰੈਫਰੀ ਸਾਹਿਬਾਨਾਂ ਨੂੰ ਸੁਣ ਲਓ ਰੈਫਰੀ ਸਾਹਿਬਾਨ ਵੀਰੇ ਤੁਹਾਡਾ ਫੈਸਲਾ ਟੱਲ ਆ ਯਾਰ ਸਾਡਾ ਕੁਛ ਨਹੀਂ ਜੋ ਤੁਸੀਂ ਕਰਤਾ ਤੁਹਾਡਾ ਸਿਰ ਮੱਥੇ ਆ ਬਸ ਹੁਣ ਆਪਾਂ ਦਰਸ਼ਕਾਂ ਦੇ ਸਿੱਟ ਦਿੰਨੇ ਆ ਬਸ ਜਿਹੜਾ ਰੌਲਾ ਉਹਦਾ ਕੱਢ ਦੋ ਵੀਰੇ ਦਾਦਰ ਨੂੰ ਜੇਤੂ ਕਰਾਰ ਦੇ ਦਈਏ ਨਹੀਂ ਵੀਰੇ ਇਹ ਤਾਂ ਰੱਬ ਆ ਕਿਉਂਕਿ ਆਪਾਂ ਇਹਨਾਂ ਦਾ ਪਾਸਾ ਨਹੀਂ ਪਲਟ ਸਕਦੇ ਹੁਣ ਤੁਸੀਂ ਫੈਸਲਾ ਲੈਣਾ ਕੀ ਲੈਣਾ ਕਮੇਟੀ ਨੇ ਇਹ ਕਮੇਟੀ ਨੇ ਫੈਸਲਾ ਕਰਨਾ ਜੋਧਿਆ ਵੀਰ ਗਰਾਊਂਡ ਦੇ ਵਿੱਚ ਆ ਜਾ ਤੈਨੂੰ ਹੱਥ ਬੰਨ ਕੇ ਬੇਨਤੀ ਹੈ ਜੋਧਾ ਵੀ ਇੱਕ ਕਬੱਡੀ ਦਾ ਸਟਾਰ ਹੈ ਦਰਸ਼ਕ ਤੇਰੇ ਵੱਲ ਹੈ ਕਿਰਪਾ ਕਰਕੇ ਖੇਡ ਗਰਾਊਂਡ ਦੇ ਵਿੱਚ ਆ ਜਾ ਸੋਹਣਿਆ ਹੈਲੋ ਰੈਫਰੀ ਸਾਹਿਬ ਵੱਲੋਂ ਬੇਨਤੀ ਹੈ ਵੀਰੇ ਹੈਲੋ ਵੀਰੇ ਪੈਣ ਕੋਮਨ ਕਰ ਲਓ ਬਾਅਦ ਚ ਮੈਚ ਚਲਾਓ ਸ਼ੁਰੂ ਕਰੋ ਹੋਲਡ ਰੱਖ ਲਓ ਵੀਰੇ ਪੈਣ ਜਾਂਦਾ ਇਹਦਾ ਬਾਅਦ ਫੈਸਲਾ ਕਰਾਂਗੇ ਮੈਚ ਚਲਾਓ ਕੋਈ ਨਹੀਂ ਚਲਾਓ ਮੈਂ ਠੀਕ ਹੈ ਵੀਰੇ ਕਮੇਟੀ ਨੇ ਫੈਸਲਾ ਲਿਆ ਵੀ ਪੈਣ ਜਿਹੜਾ ਹੋਲਡ ਕੀਤਾ ਜਾਵੇ ਆ ਵੀ ਸੋਹਣਿਆ ਇੱਕ ਵਾਰੀ ਤਾੜੀ ਮਾਰ ਦੋ ਫਿਰ ਜੋਧੇ ਦੇ ਨਾਂ ਤੇ ਇਹ ਹੁੰਦੀ ਹੈ ਸੀਨੀਅਰ ਖਿਡਾਰੀਆਂ ਦੀ ਨਿਸ਼ਾਨੀ ਟੀਮ ਲੈ ਕੇ ਗਰਾਊਂਡ ਦੇ ਵਿੱਚ ਪੁੱਜੇਗਾ ਆ ਵੀ ਮੰਨੀ ਨੌਜਵਾਨ ਮੈਚ ਸ਼ੁਰੂ ਕਰਵਾ ਦਿਓ ਜੀ ਪੈਣ ਜਿਹੜਾ ਹੋਲਡ ਕੀਤਾ ਜਾਵੇ ਇਹਦਾ ਵੀਰੇ ਬਾਅਦ ਫੈਸਲਾ ਕਰਾਂਗੇ ਤੇ ਮੈਚ ਸ਼ੁਰੂ ਕਰੋ ਯਾਰ ਵੀਰ ਬਣ ਕੇ ਕਰੋ ਕਰਾਂ ਮੈਚ ਸ਼ੁਰੂ ਜਿਹੜਾ ਆਪਣੇ ਉਧਰ ਕਹਿੰਦੇ ਵੀ ਰਪਿੰਦਰ ਜਲਾਲ ਤੇ ਅਮਨ ਲੋਪੋ ਬੰਦਰ ਪ੍ਰਧਾਨ ਹੋਣਾਂ ਦੇ ਸੱਦੇ ਤੇ ਉਹ ਵੀ ਪੁੱਜੇ ਹੋਏ ਆ ਭਰਾਵਾਂ ਤੋਂ ਵੱਧ ਕੇ ਪਿਆਰ ਉਹ ਵੀ ਗਰਾਊਂਡ ਦੇ ਵਿੱਚ ਆ ਜਾਣ ਕਿਉਂਕਿ ਜੀਵਨ ਟਵਾਣੇ ਦੇ ਸੱਦੇ ਤੇ ਜਿੱਥੇ ਸਾਰੀਆਂ ਟੀਮਾਂ ਇੱਥੇ ਕਬੱਡੀ ਦੇ ਬੁਲਾਰੇ ਪੁੱਜੇ ਹੋਏ ਆ ਰੇਸਮਾ ਹੋਲਡ ਰੱਖ ਕੇ ਮੈਚ ਵੀਰੇ ਮੈਚ ਸ਼ੁਰੂ ਕਰਵਾ ਲਓ ਵੀਰੇ ਮੈਚ ਸ਼ੁਰੂ ਕਰਾ ਦੋਨੇ ਦੋਨੇ ਟੀਮਾਂ ਕੱਟ ਦੇਣੀਆਂ ਜਦਾਂ ਮੈਚ ਸ਼ੁਰੂ ਕਰ ਲਓ ਨਹੀਂ ਦੋਨੇ ਕੱਟ ਦੇਣੇ ਆ ਬਸ ਕੋਈ ਫੈਸਲਾ ਨਹੀਂ ਇਹਨਾਂ ਦਾ ਜਗਰਾਓ ਤੇ ਮੋਹਣਾ ਕਲੱਬ ਧੂਰਕੋਟ ਇਹਨਾਂ ਟੀਮਾਂ ਦੇ ਦਰਮਿਆਨ ਮੈਚ ਹੋਣਾ ਹੈ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਆ ਮੈਚ ਸ਼ੁਰੂ ਕਰਾ ਦੇ ਵੀ ਨਿੰਮੇ ਮੈਨ ਟੂ ਮੈਚ ਸ਼ੁਰੂ ਕਰਾ ਦਿਓ ਵੀਰੇ ਹੈਲੋ ਜਿਹੜਾ ਮੈਚ ਹੁੰਦਾ ਕਿ ਨਹੀਂ ਹੁੰਦਾ ਚੁੱਪ ਬਾਹਰ ਕਰਕੇ ਲੜਕੀਆਂ ਦੇ ਮੈਚ ਕਰਾਓ ਯਾਰ ਲੋੜ ਹੀ ਨਹੀਂ 57 ਦਾ ਫਾਈਨਲ ਕਰਵਾਓ ਬਸ ਠੀਕ ਹੈ ਜੇ ਨਹੀਂ ਹੁੰਦਾ ਤਾਂ ਕਰੋ ਬਾਹਰ ਯਾਰ ਗੱਲ ਹੈ ਯਾਰ ਕੋਈ ਇਹ ਲੜਕੀਆਂ ਦੇ ਸ਼ੋ ਮੈਚ ਵਾਲੀਆਂ ਟੀਮਾਂ ਉਹ ਵੀ ਗਰਾਊਂਡ ਦੇ ਨੇੜੇ ਆ ਜਾਣ ਕਰੋ ਬਸ ਕੋਈ ਗੱਲ ਹੀ ਨਹੀਂ ਲੜਕੀਆਂ ਦਾ ਸ਼ੋ ਮੈਚ ਹੋਵੇਗਾ ਦੋਨੋਂ ਟੀਮਾਂ ਪਹੁੰਚ ਚੁੱਕੀਆਂ ਬਹੁਤ ਬਹੁਤ ਧੰਨਵਾਦ ਹੈ ਹੈਲੋ ਲੜਕੇ ਨੰਗ ਜਾਂਦੇ ਬਾਬਾ ਜੀ ਵੀਰੇ ਗਰਾਊਂਡ ਕਲੀਅਰ ਕਰ ਦਿੱਤਾ ਜਾ ਬਈ ਪਰੇ ਦੀ ਨੰਗੋ ਕਰ ਪਰੇ ਦੀ ਲੜਕੀਆਂ ਦਾ ਸ਼ੋ ਮੈਚ ਹੋਣ ਜਾ ਰਿਹਾ ਜਿਹੜਾ ਇਹਨੂੰ ਲੜ ਲਓ ਤੁਸੀਂ ਬਾਹਰ ਹੋ ਗਏ ਯਾਰ ਬਸ ਬਾਅਦ ਦੇਖਾਂਗੇ ਵੀਰੇ ਗਰਾਊਂਡ ਕਲੀਅਰ ਕਰ ਦਿੱਤਾ ਜਾਵੇ ਮੈਚ ਸ਼ੁਰੂ ਹੋਣ ਦੇ ਜੱਗੇ ਮੈਚ ਵੀਰੇ ਸ਼ੁਰੂ ਹੋਣ ਦੇ ਪਿਰਤੀ ਹੈਲੋ ਮੈਚ ਸ਼ੁਰੂ ਕਰਵਾਓ ਜੀ ਬਾਈ ਜੀ ਮੈਚ ਸ਼ੁਰੂ ਕਰਵਾਓ ਪ੍ਰਬੰਧਕ ਵੀਰ ਸਾਨੂੰ ਬਾਰ ਬਾਰ ਆਖ ਰਹੇ ਆ ਵੀਰੇ ਪੈਂਟ ਜਿਹੜਾ ਹੋਲਡ ਰੱਖ ਲਓ ਉਸ ਤੋਂ ਬਾਅਦ ਜਿਹੜਾ ਫੈਸਲਾ ਕਮੇਟੀ ਕਰੂਗੀ ਮੈਚ ਸ਼ੁਰੂ ਕਰਵਾਓ ਜੀ
ਜਿਹਦੇ ਵੀਰੇ ਹੱਥ ਬੰਨ ਕੇ ਬੇਨਤੀ ਆ ਮੈਚ ਖੇਡੋ ਇਨਸਾਫ ਹੋਊਗਾ ਇਹੋ ਜਿਹੀ ਕੋਈ ਗੱਲ ਨਹੀਂ ਵੀ ਧੱਕਾ ਹੋਊਗਾ ਮੈਚ ਜਿਹੜਾ ਸ਼ੁਰੂ ਕਰਵਾਓ ਜੀ ਵੀਰੇ ਆਹਦਾ ਪੁਆਇੰਟ ਦਾ ਰੱਖ ਲਓ ਤੁਸੀਂ ਬਾਅਦ ਦੇ ਵਿੱਚ ਕਰਾਂਗੇ ਮਨਜੀਤ ਵੀਰੇ ਇੱਕ ਮਿੰਟ ਸ਼ੁਰੂ ਕਰੋ ਯਾਰ ਇੱਕ ਮਿੰਟ ਵੀਰੇ ਕਿਉਂਕਿ ਪੈਂਟ ਜਿਹੜਾ ਹੋਲਡ ਆ ਤੇ ਕਬੱਡੀ ਤਾਂ ਹੁਣ ਦੌਦਰ ਦੀ ਪਊਗੀ ਵੀਰੇ ਕਬੱਡੀ ਦੌਦਰ ਦੀ ਪਊਗੀ ਜਿਹਦੇ ਇਹ ਸੂਲ ਦੀ ਗੱਲ ਹੈ ਚੈਨ ਲਾਓ ਸੋਹਣੇ ਫਿਰ ਮਨੀ ਵੀਰੇ ਚੈਨ ਲਾਓ ਲੈ ਵੀ ਪਾਓ ਕਿਹੜੇ ਖਿਡਾਰੀ ਨੇ ਕਬੱਡੀ ਪਾਉਣੀ ਆਹ ਵੀ ਦੋ ਲਿਸ਼ ਆ ਜਾਓ ਵੀ ਚੰਦ ਲਾ ਲਓ ਲਾ ਲਓ ਸੱਤ ਨੌਜਵਾਨੋ ਪਾ ਵੀ ਦੌਲਤ ਸਹਿ ਅਗਲੀ ਕਬੱਡੀ ਆਹ ਨੌਜਵਾਨ ਨੇ ਕਹਿੰਦੇ ਖੇਡ ਕਬੱਡੀ ਜਗਤ ਦੇ ਵਿੱਚ 2.5 ਲੱਖ ਦੀ ਕਬੱਡੀ ਪਾਈ ਹੈ ਦੌਲੀ ਅਲਕੜਿਆਂ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਐਨ ਗੁੰਦਿਆ ਹੋਇਆ ਸਰੀਰ ਹੈ ਕਿ ਗੁੰਦਿਆ ਸਰੀਰ ਇਹਦੀ ਸਿਫਤ ਕੀ ਕਰਾਂ ਹੱਥ ਲਾ ਕੇ ਜਾਫੀ ਨੂੰ ਫੜਾਉਂਦਾ ਨਹੀਂ ਉਹ ਬਾਂਹ ਹੱਥ ਲਾ ਕੇ ਜਾਫੀ ਨੂੰ ਫੜਾਉਂਦਾ ਨਹੀਂ ਉਹ ਬਾਂਹ ਪਾਈ ਹੋਈ ਕਬੱਡੀ ਪੁਆਇੰਟ ਜਿਹੜਾ ਦੌਲੀ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ ਰੁਪਿੰਦਰ ਜਲਾਲ ਤੇ ਅਮਨ ਲੋਪੋ ਜੀ ਉਹ ਵੀ ਅਗਲੇ ਮੈਚਾਂ ਲਈ ਆਪਣੀ ਤਿਆਰੀ ਰੱਖਣ ਖਿਡਾਰੀ ਦਾ ਪਿੰਡ ਕਹਿੰਦੇ ਜੈਤੋ ਆ ਜੈਤੋ ਵਾਲੇ ਮਨੇ ਦੀ ਕਬੱਡੀ ਪੈਂਦੀ ਹੈ ਤੇ ਸਾਹਮਣੇ ਮੁਕਾਬਲਾ ਦੌਦਰ ਵਾਲਾ ਜਾਫੀ ਕਰਦਾ ਹੈ ਉਹ ਦੌਦਰ ਵਾਲੇ ਹੈ ਧੰਨ ਧੰਨ ਕਰਵਾਉਂਦਾ ਓਏ ਹੈਲੋ ਵੀਰੇ ਜਿਹੜੇ ਹੁਣ ਕਲੱਬ ਦੇ ਮੈਂਬਰ ਆ ਕਿਰਪਾ ਕਰਕੇ ਸਾਰੇ ਬਾਹਰ ਆ ਜਾਣ ਜੋ ਇਹ ਫੈਸਲਾ ਹੋਊਗਾ ਆਪੇ ਰੈਫਰੀ ਕਰਨਗੇ ਰੈਫਰੀਆਂ ਦੇ ਉੱਤੇ ਇਹੀ ਗੱਲ ਇਹ ਆ ਮਾਣਾ ਦੌਦਰ ਵਾਲਾ ਤਲਵਾਰ ਕਬੱਡੀ ਕਲੱਬ ਜਗਰਾਉਂ ਦਾ ਧੱਕੜ ਜਾਫੀ ਮਾਣਾ ਦੌਦਰ ਵਾਲਾ ਦੂਜੀ ਕੰਨੀ ਤੇ ਖੜਾ ਮਾਣਿਆ ਕੀ ਨਾਮ ਹੈ ਇਸ ਖਿਡਾਰੀ ਦਾ ਹਰਵੀਰ ਦਲਵੀਰ ਨੇ ਜੱਫਾ ਲਾ ਦਿੱਤਾ ਲੋ ਇਸ ਨੌਜਵਾਨ ਨੂੰ ਕੁਲਵੀਰ ਨੇ ਤਕੜਾ ਜੱਫਾ ਲਾਇਆ ਤੇ ਹੁਣ ਸਾਹਮਣੇ ਬੱਦਰੀ ਵਾਲੇ ਦੀ ਕਬੱਡੀ ਪੈਂਦੀ ਹੈ ਤੇ ਸੋਨੀ ਦੇ ਨਾਲ ਮੁਕਾਬਲਾ ਹੁੰਦਾ ਹੈ ਤੇ ਸਾਹਮਣੇ ਦੇਖਦਾ ਵੀ ਪੈਂਟ ਜਿਹੜਾ ਬਿੰਦਰੀ ਆਪਣੀ ਟੀਮ ਦੇ ਹਿੱਸੇ ਜੁੜਦਾ ਹੋਇਆ ਤੇ ਪੈਨ ਜਿਹੜਾ ਰੇਡਰ ਦੇ ਹਿੱਸੇ ਹੈ ਅਮਨ ਲੋਪੋ ਤੇ ਰੁਪਿੰਦਰ ਜਲਾਲ ਦੋਨੋ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਗਰਾਊਂਡ ਦੇ ਵਿੱਚ ਆ ਜਾਣ ਅਮਨ ਲੋਪੋ ਤੇ ਰੁਪਿੰਦਰ ਜਲਾਲ ਦੌਦਰ ਦੀ ਟੀਮ ਜੇਤੂ ਆ ਜੀ ਚੱਲ ਰਹੇ ਮੈਚ ਦੇ ਵਿੱਚ ਦੌਦਰ ਦੀ ਟੀਮ ਜੇਤੂ ਆ ਆਓ ਵੀਰੇ ਜਗਰਾਉਂ ਤੇ ਧੂਰਕੋਟ ਮੋਹਣਾ ਕਲੱਬ ਧੂਰਕੋਟ ਦੀਆਂ ਟੀਮਾਂ ਦੇ ਦਰਮਿਆਨ ਮੈਚ ਖੇਡਿਆ ਜਾ ਰਿਹਾ ਖੇਡ ਗਰਾਊਂਡ ਦੇ ਵਿੱਚ ਆ ਜਾਣ ਜਗਰਾਓ ਤੇ ਮੋਹਣਾ ਕਲੱਬ ਧੂਰਕੋਟ ਟੱਲੇ ਤੇ ਦੋਦੇ ਦੀਆਂ ਟੀਮਾਂ ਇਹ ਵੀ ਖੇਡ ਗਰਾਊਂਡ ਦੇ ਵਿੱਚ ਆ ਜਾਣ ਟੱਲੇ ਆਲ ਤੇ ਦੋਦੇ ਦੀਆਂ ਟੀਮਾਂ ਦੇ ਦਰਮਿਆਨ ਮੁਕਾਬਲਾ ਹੋਣਾ ਇਹ ਵੀ ਟੀਮਾਂ ਕਬੱਡੀ ਦੇ ਖੇਡ ਗਰਾਊਂਡ ਦੇ ਵਿੱਚ ਆ ਜਾਣ ਟੱਲੇ ਆਲ ਤੇ ਦੋਦਾ ਬਾਈ ਸ਼ੁਰੂ ਕਰਾ ਦਿਓ ਜੀ ਜਗਰਾਓ ਤੇ ਮੋਹਣਾ ਕਲੱਬ ਧੂਰਕੋਟ ਇਹ ਟੀਮਾਂ ਦੇ ਦਰਮਿਆਨ ਮੁਕਾਬਲਾ ਹੋਵੇਗਾ ਸੁਖਰਾਜ ਰੋਡੇ ਤੇ ਨਾਲ ਸੈਦੋ ਕੇ ਨਾ ਬਿੱਟੂ ਸੁਖਰਾਜ ਰੋਡੇ ਤੇ ਬਿੱਟੂ ਸੈਦੋ ਕੇ ਅਗਲੇ ਮੈਚਾਂ ਦੀ ਗੱਲ ਕਰਨਗੇ ਸੁਖਰਾਜ ਰੋਡੇ ਤੇ ਬਿੱਟੂ ਸੈਦੋ ਕੇ ਤੇ ਆ ਵੀ ਮੈਚ ਸੁਣ ਟੱਲੇਆਲ ਤੇ ਦੋਦੇ ਦੀਆਂ ਟੀਮਾਂ ਇਹ ਵੀ ਖੇਡ ਗਰਾਊਂਡ ਦੇ ਵਿੱਚ ਆ ਜਾਣ ਸਾਰੇ ਪੁੱਜੇ ਹੋਏ ਦਰਸ਼ਕਾਂ ਦਾ ਸਮੁੱਚੀ ਕਲਾ ਬਹੁਤ ਵੱਡਾ ਧੰਨਵਾਦ ਕਰ ਰਹੀ ਹੈ
ਸ਼ੁਰੂਆਤ ਕੀਤੀ ਜਾਵੇ ਇਸ ਮੈਚ ਤੋਂ ਬਾਅਦ ਲੜਕੀਆਂ ਦਾ ਜਿਹੜਾ ਸ਼ੋ ਮੈਚ ਖੇਡਿਆ ਜਾਣਾ ਹੈਲੋ ਬਿੱਟੂ ਅੰਦਰੇ ਲੜਕੀਆਂ ਦਾ ਮੈਚ ਨੰਬਰ 57 ਕਿਲੋ ਮੈਚ ਕਰਾਉਣਾ ਕਾਰਡ ਦਾ ਕਰਵਾ ਦੀ ਪਰ ਸਿਰਫ ਫਾਈਨਲ ਰੱਖ ਲੈ ਗਲਾ ਹਾਂ ਉਧਰ ਦੋਦੇ ਦੀ ਤਰਫੋਂ ਪਹਿਲੀ ਗੋਡੀ ਪਾਉਣ ਦੇ ਲਈ ਨੌਜਵਾਨ ਮਹਾਨ ਪਿੰਡ ਦਾ ਕਰਮਾ ਵੀ ਰਹੀ ਹੋ ਕੇ ਵਧਿਆ ਹੋਇਆ ਹੈ ਮਹਾਨ ਪਿੰਡ ਮੁੱਤਕੀ ਦੇ ਲਾਗੇ ਜਿਹੜੇ ਫਰੋਜ਼ਪੁਰ ਪਿੰਡ ਹੈ ਕਰਮਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਚਾਰ ਜਾਫੀਆਂ ਦੇ ਭਰਾਵਾਂ ਬੋਲਿਆ ਹੋਇਆ ਭਾਵਾ ਇਹ ਦੇਖੋ ਸਰਦਾਰ चार जाफी जिले मुक्तसर साहब के दोदे दे कहते काले उन्होंने नाम चलता है संदीप दुनिया का मनिया परमनिया धावी है लोग काले दे नाल टक्कर हो गई है फड़िया गुट हंदिया ते टक्कर पर जेड़ा नंबर अपनी टीम दे लई जोड़ गया यार ते बिट्टू गल कर जा रहे हैं इधर की पपलूर वाला मेरे भीओ खेल मैदान दे विच कबड्डी पाउण दे लई बधा होया कोई समय सी बदली दे कीपे दी गल चली मेरे भीओ कोई समय सी जदों सदोवाल दे कीपे दी तूती बोली है खेड़ मदाना दे विच सामने भलूर वाला कीपा 16 नंबर दी निकर पहनी ते बाज वांगू उठया होंदा के कौडी जदों यार पत्ते ने गूंजे ताड़ियां ना सारा ही मैदान बाज वांगू उठ जाईदा चित करके बड़ी खबी खान पहलवाना वाली देखे स नौजवान दे शरीर दी ਫੇਰ ਦੀਨਾ ਜੇ ਰੱਬ ਦੀ ਮਿਹਰ ਹੋ ਜੇ ਬੰਦਾ ਫੇਰ ਜਾ ਕੇ ਪਹਿਲਵਾਨ ਬਣਦਾ ਆ ਨੌਜਵਾਨ ਘੋੜਾ ਮੇਰੇ ਵੀਰੋ ਇਹ ਜ਼ਿਲ੍ਹੇ ਮੁਕਸਰ ਦਾ ਪਿੰਡ ਦੋਦਾ ਕੌਣੀ ਖੇਡ ਦੋ ਕਬੱਡੀ ਵਿੱਚ ਮਸ਼ਹੂਰ ਹੈ ਦੋੜਾ ਸੁਖਰਾਜ ਪਕਰ ਮੌਜੂਦ ਹੈ ਘੋੜੇ ਦੀ ਕੱਢ ਦੇਵੇ ਰੇਡਰ ਦੀਆਂ ਛੰਡਾਂ ਸੰਦੀਪ ਉੱਡਨੇ ਸੱਪ ਵਰਗਾ ਦਿੰਦਾ ਜਾਵੇ ਹਵਾ ਨੂੰ ਗੰਢਾ ਸੰਦੀਪ ਉੱਡਨੇ ਸੱਪ ਵਰਗਾ ਦਿੰਦਾ ਜਾਵੇ ਹਵਾ ਨੂੰ ਗੰਢਾ ਆਓ ਵੇਖੀਏ ਸਾਹਮਣੇ ਨੌਜਵਾਨ ਗੱਭਰੂ ਦੋਦੇ ਵਾਲੇ ਦਾ ਬੋਲਿਆ ਹੋਇਆ ਧਾਵਾ ਚਾਰ ਜਾਫੀ ਆ ਕਿ ਉਹ ਗੱਭਰੂ ਚੋਟੀ ਦੇ ਰਾਜਾ ਆਵਾਜ਼ ਤੇ ਤੀਰਥ ਜੀਤਾ ਹਾੜਾ ਛੱਡਦੇ ਨਸ਼ਿਆਂ ਨੂੰ ਕਾਹਦਾ ਜ਼ਿੰਦਗੀ ਨਾਲ ਸ਼ਰੀਕਾ ਇਹ ਖੇਡ ਪੰਜਾਬੀਆਂ ਦੀ ਰੱਖਣੀ ਚਾਹੁੰਦੇ ਜੇ ਚਮਕਾ ਕੇ ਸਿੰਘ ਫਸ ਕੇ ਕੁੰਡੀਆਂ ਦੇ ਮਿੱਤਰੋ ਬਹਿ ਜਾ ਗੋਡੀ ਲਾ ਕੇ ਸਿੰਘ ਫਸ ਕੇ ਕੁੰਡੀਆਂ ਦੇ ਮਿੱਤਰ ਬਹਿ ਜਾ ਗੋਡੀ ਲਾ ਕੇ ਇਸ ਵੇਲੇ ਪੱਟੀ ਨੂੰ ਥੋੜਾ ਉੱਪਰ ਚੱਕਿਆ ਟੱਲੇਵਾਲ ਦੀ ਟੀਮ ਦਾ ਇਹ ਖਿਡਾਰੀ ਬੋਲਿਆ ਹੋਇਆ ਧਾਵਾ ਭਾਗੀ ਕਹਿੰਦੀ ਪਵਿੱਤਰ ਗਰਾਊਂਡ ਆਏ ਉਧਰ ਜੀਵਨ ਟਵਾਣੇ ਹੁਰੀ ਅਮਰੀਕ ਕੈਲ ਤੂਰ ਹੁਰੀ ਕਹਿੰਦੇ ਮੈਚਾਂ ਦਾ ਆਨੰਦ ਮਾਣ ਰਹੇ ਨੇ ਮੇਰੇ ਵੀਰੋ ਇਹ ਪੁਆਇੰਟ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਕੀਪਾ ਭਲੂਰ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਬਿਲਕੁਲ ਤਿਆਰ ਵਰ ਤਿਆਰ ਹੈ ਰੰਗ ਬਰੰਗੇ ਝੰਡੇ ਝੂੜ ਰਹੇ ਆ ਰੰਗ ਬਰੰਗੀਆਂ ਸਜੀਆਂ ਹੋਈਆਂ ਦਸਤਾਰਾਂ ਸਾਰੇ ਦਰਸ਼ਕ ਵੀਰਾਂ ਦਾ ਔਰ ਸਟੇਜ ਤੇ ਵਿਰਾਜਮਾਨ ਕਬੱਡੀ ਦੀਆਂ ਕਬੱਡੀ ਨੂੰ ਪਿਆਰ ਕਰਨ ਵਾਲੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਭਲੂਰ ਵਾਲੇ ਨੌਜਵਾਨ ਗੱਭਰੂ ਕੀਪੇ ਦਾ ਬੋਲਿਆ ਹੋਇਆ ਧਾਵਾ ਹਲਕਾ ਟੱਚ ਕੀਤਾ ਮੇਰੇ ਵੀਰੋ ਜਿਹੜਾ ਤੀਰ ਕਮਾਨੋ ਖੁੰਝ ਜੇ ਤੇ ਉਹ ਕਾਹਦਾ ਹਥਿਆਰ ਉਹਦੀ ਜਿੱਤ ਹਮੇਸ਼ਾ ਦੋਸਤੋ ਜੋ ਪਹਿਲਾਂ ਕਰ ਜੇ ਵਾਰ ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰਦਾ ਵਾਰ ਇਸ ਮੈਚ ਦੇ ਵਿੱਚ ਦੋਦੇ ਦੀ ਟੀਮ ਜੇਤੂ ਰਹੀ ਹੈ ਅਗਲਾ ਮੈਚ ਲੜਕੀਆਂ ਦੀਆਂ ਟੀਮਾਂ ਦਾ ਮੈਚ ਹੈ BKS ਕਾਲਜ ਮਹਾਰ ਤੇ ਰੌਂਤਾ ਦੋਨੋਂ ਟੀਮਾਂ ਖੇਡ ਗਰਾਊਂਡ ਦੇ ਵਿੱਚ ਪੁੱਜਣਗੀਆਂ ਮਹਾਰ ਦੀ ਟੀਮ ਪੁੱਜੀ ਹੋਈ ਹੈ ਤੇ ਰੌਂਤੇ ਦੀ ਟੀਮ ਨੂੰ ਬੇਨਤੀ ਹੈ ਇਸ ਤੋਂ ਬਾਅਦ 57 ਦਾ ਫਾਈਨਲ ਮੈਚ ਕਰਾਉਣਾ ਬਿੱਟੂ 57 ਦਾ ਫਾਈਨਲ ਬਿਲਕੁਲ ਜੀ ਕਬੱਡੀ 57 ਕਿਲੋ ਵਰਗ ਦੇ ਫਾਈਨਲ ਮੈਚ ਦੀਆਂ ਦੋਨੇ ਟੀਮਾਂ ਜਲਦੀ ਦੇ ਨਾਲ ਖੇਡ ਮੈਦਾਨ ਦੇ ਨਾਲ ਆਣ ਕੇ ਜੁੜ ਜਾਣ ਅੱਜ ਦੀ ਸਪੋਰਟਸ ਕਲੱਬ ਦੇ ਪ੍ਰਧਾਨ ਮੰਦਰ ਸਿੰਘ ਜੀ ਆਪ ਸਾਰੇ ਪੁੱਜੇ ਕਬੱਡੀ ਦੇ ਦਰਸ਼ਕ ਵੀਰਾਂ ਦਾ ਕਬੱਡੀ ਦੇ ਸਰੋਤਿਆਂ ਦਾ ਕਬੱਡੀ ਦੇ ਖਿਡਾਰੀਆਂ ਦਾ ਕਬੱਡੀ ਦੇ ਪ੍ਰਮੋਟਰਾਂ ਦਾ ਕਬੱਡੀ ਦੇ ਦਾਨੀਆਂ ਦਾ ਤੇ ਸਮੁੱਚੇ ਕਬੱਡੀ ਜਗਤ ਦਾ ਉਚੇਚੇ ਤੌਰ ਤੇ ਧੰਨਵਾਦ ਕਰ ਰਹੇ ਆ ਲੜਕੀਆਂ ਦੀ ਜਿਹੜੀ ਦੂਜੀ ਟੀਮ ਆ
ਮੇਰੀ ਕੋਚ ਸਾਹਿਬਾਨ ਨੂੰ ਬੇਨਤੀ ਹੈ ਵੀ ਟੀਮ 1 ਮਿੰਟ ਤੋਂ ਪਹਿਲਾਂ ਖੇਡ ਮੈਦਾਨ ਲੈ ਕੇ ਆ ਜਾਣ ਮੀਤਾ ਰੌਂਤੇ ਵਾਲਾ ਉਸ ਮਹਾਨ ਕਬੱਡੀ ਖਿਡਾਰੀ ਨੂੰ ਬੇਨਤੀ ਹੈ ਵੀ ਉਹਦੀ ਟੀਮ ਗਰਾਊਂਡ ਦੇ ਵਿੱਚ ਪੁੱਜੇ ਰੌਂਤੇ ਵਾਲਾ ਮੀਤਾ ਉਸ ਟੀਮ ਦਾ ਇੰਤਜ਼ਾਰ ਕੀਤਾ ਜਾ ਰਿਹਾ ਰੌਂਤੇ ਦੀ ਟੀਮ ਜਲਦੀ ਖੇਡ ਗਰਾਊਂਡ ਦੇ ਵਿੱਚ ਪੁੱਜਣ ਦੀ ਕਿਰਪਾਲਤਾ ਕਰੇ ਕਬੱਡੀ ਓਪਨ ਦੇ ਦੂਜੇ ਰਾਊਂਡ ਦੀਆਂ ਜਿਹੜੀਆਂ ਟਾਈਆਂ ਉਹ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਪਾਈਆਂ ਜਾਣੀਆਂ ਕਬੱਡੀ ਓਪਨ ਦੇ ਦੂਜੇ ਰਾਊਂਡ ਦੀਆਂ ਟਾਈਆਂ ਰੌਂਤੇ ਦੀ ਟੀਮ ਲੜਕੀਆਂ ਦੀ ਜਿੱਥੇ ਵੀ ਆਵਾਜ਼ ਸੁਣ ਰਹੀ ਹੈ ਉਹਨੂੰ ਸਾਡੀ ਬੇਨਤੀ ਹੈ ਵੀ ਇੱਕ ਟੀਮ ਗਰਾਊਂਡ ਦੇ ਵਿੱਚ ਹੈ ਤੇ ਰੌਂਤੇ ਦੀ ਟੀਮ ਦਾ ਇੰਤਜ਼ਾਰ ਕੀਤਾ ਜਾ ਰਿਹਾ ਮੇਰੀ ਬੇਨਤੀ ਹੈ ਮੀਤੇ ਰੌਂਦੇ ਵਾਲੇ ਨੂੰ ਕਬੱਡੀ ਦੇ ਮਹਾਨ ਕੋਚ ਨੂੰ ਵੀ ਉਹ ਆਪਣੀ ਟੀਮ ਨੂੰ ਲੈ ਕੇ ਖੇਡ ਮੈਦਾਨ ਦੇ ਨਾਲ ਆਣ ਕੇ ਜੁੜ ਜਾਣ ਇੱਕੋ ਮਿੰਟ ਦਾ ਸਮਾਂ ਬਿੱਟੂ ਅਗਲੇ ਮੈਚ ਵੀ ਅਨਾਊਂਸ ਕਰ ਦਿਓ ਵੀ ਇਸ ਮੈਚ ਤੋਂ ਬਾਅਦ ਕਬੱਡੀ 57 ਕਿਲੋ ਵਰਗ ਦਾ ਫਾਈਨਲ ਮੈਚ ਫਿਰ ਕਬੱਡੀ 65 ਕਿਲੋ ਵਰਗ ਦੇ ਜਿਹੜੇ ਮੈਚ ਤਿੰਨ ਬੋਲੇ ਹੋਏ ਨੇ ਉਹ ਖਿਡਾਰੀ ਵੀਰ ਜਲਦੀ ਦੇ ਨਾਲ ਗਰਾਊਂਡ ਦੇ ਨਾਲ ਆਣ ਕੇ ਜੁੜ ਜਾਣ ਵਜਨੀ ਕਬੱਡੀ ਦੀਆਂ ਸਾਰੀਆਂ ਟੀਮਾਂ ਨੂੰ ਬੇਨਤੀ ਹੈ 57 ਦਾ ਫਾਈਨਲ ਬਾਕੀ ਹੈ ਤੇ ਕਬੱਡੀ 65 ਦੇ ਜਿੰਨੇ ਵੀ ਮੈਚ ਹਾਲੇ ਰਹਿੰਦੇ ਆ ਉਹ ਸਾਰੀਆਂ ਟੀਮਾਂ ਜਲਦੀ ਤੋਂ ਜਲਦੀ ਖੇਡ ਗਰਾਊਂਡ ਦੇ ਵਿੱਚ ਪੁੱਜਣ ਦੀ ਕਿਰਪਾਲਤਾ ਕਰਨ ਕਬੱਡੀ ਓਪਨ ਦੇ ਦੂਜੇ ਰਾਊਂਡ ਦਾ ਜਿਹੜਾ ਪਹਿਲਾ ਮੈਚ ਹੈ ਖੇਡ ਮੈਦਾਨ ਦੇ ਨਾਲ ਆਣ ਕੇ ਜੁੜ ਜਾਣ ਇਧਰ ਤੇ ਬਾਬਾ ਕੁੰਦਰ ਸਿੰਘ ਕਾਜ ਮਹਾਰ ਦੀ ਟੀਮ ਰੋਡਿਆ ਵਾਲਾ ਸੋਨੀ ਉਸ ਟੀਮ ਦਾ ਕੋਚ ਹੈ ਲਓ ਹੈਪੀ ਦੀ ਕਬੱਡੀ ਤੇ ਗੱਲ ਬਿੱਟੂ ਕਰਨ ਜਾ ਰਿਹਾ ਲਓ ਪਾਈ ਹੋਈ ਕਬੱਡੀ ਤੇ ਮੁਕਾਬਲਾ ਸਖਤ ਹੈਲੋ ਇਧਰ ਰੌਂਦੇ ਦੀ ਟੀਮ ਤਰਫੋਂ ਕਹਿੰਦੇ 24 ਨੰਬਰ ਕਿੱਟ ਦੇ ਵਿੱਚ ਲੈ ਵੀ ਭਾਈ ਮੀਤੇ ਕੀ ਨਾਮ ਹੈ ਸਿੰਮੀ ਸਿੰਮੀ ਨੇ ਕਹਿੰਦੇ ਇਸ ਵੇਲੇ ਕੀਤੀ ਟਰਾਈ ਇਧਰ ਅਗਲੀ ਕਬੱਡੀ ਪਾਉਣ ਦੇ ਲਈ ਰੌਂਦੇ ਦੀ ਮਟਿਆਰ ਸਮੱਦਰ ਜਿਹਾ ਕੱਦ ਹੈ ਪਾਈ ਸਰੀਰ ਤੇ ਤਿੰਨ ਜੋੜ ਦਿੱਤਾ ਅਗਲੀ ਕਬੱਡੀ ਪਾਉਣ ਦੇ ਲਈ ਇਧਰ ਬਾਬਾ ਕੁੰਦਰ ਸਿੰਘ ਕਾਜ ਮਹਾਰ ਦੀ ਤਰਫੋਂ ਇਸ ਮੁਟਿਆਰ ਨੇ ਬਲਤਾਵਾ ਬੋਲ ਦਿੱਤਾ ਪੱਲੂ ਨਾਮ ਹੈ ਤੇ ਬਿੱਟੂ ਗੱਲ ਕਰਨ ਜਾ ਰਿਹਾ ਪੱਲੂ ਦੀ ਕਬੱਡੀ ਪੈ ਰਹੀ ਹੈ ਇਧਰ ਖੇਡ ਮੈਦਾਨ ਦੇ ਵਿੱਚ ਪੱਲੂ ਦਾ ਬੋਲਿਆ ਹੋਇਆ ਧਾਵਾ ਤਿੰਨ ਲੜਕੀਆਂ ਰੌਂਦੇ ਦੀ ਟੀਮ ਦੀ ਕਿਸ ਲੜਕੀ ਦੇ ਨਾਲ ਮੁਕਾਬਲਾ ਹੋਣਾ ਗਾ ਕਿ ਮੈਨੂੰ ਕੁੱਖ ਚ ਨਾ ਕਤਲ ਕਰਾ ਨੀ ਮੈਂ ਮੇਰੀਏ ਨੀ ਮੈਂ ਮੇਰੀਏ ਮੈਨੂੰ ਜੱਗ ਵੇਖਣ ਦਾ ਚਾਹ ਨੀ ਮੈਂ ਮੇਰੀਏ ਮੈਨੂੰ ਕੁੱਖ ਚ ਨਾ ਕਤਲ ਕਰਾ ਜਿਸ ਲੜਕੀ ਨੇ ਕਹਿੰਦੇ ਵਰਲਡ ਕੱਪ ਦੇ ਵਿੱਚ ਆਪਣੀ ਖੇਡ ਦਾ ਜਲਵਾ ਵਿਖਾਇਆ ਉਹ ਵੀ ਕਬੱਡੀ ਦੀ ਮਸ਼ਹੂਰ ਖਿਡਾਰਨ ਹੈ
ਸਾਡੇ ਦਰਮਿਆਨ ਸਰਬਜੀਤ ਕੌਰ ਬੱਬੂ ਰੌਂਦੇ ਦੀ ਟੀਮ ਦੀ ਮਸ਼ਹੂਰ ਖਿਡਾਰਨ ਹੈ ਜਿਹਦਾ ਅੱਜ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਕੀਤਾ ਜਾਵੇਗਾ। ਲਓ ਸਾਹਮਣੇ ਬੋਲਿਆ ਹੋਇਆ ਧਾਵਾ ਇਸ ਵੇਲੇ ਰੌਂਦੇ ਦੀ ਟੀਮ ਤਰਫੋਂ, ਲੈ ਵੀ ਬਾਈ ਨਾਮ ਦਸਵੀਂ ਮੀਤੇ ਇਸ ਲੜਕੀ ਦਾ। ਉਧਰ ਕਬੱਡੀ ਪੈ ਰਹੀ ਹੈ ਤੇ ਪੁਆਇੰਟ ਜਿਹੜਾ ਉਹ ਕਹਿੰਦੇ ਇਸ ਮੁਟਿਆਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਸੁਖਮੰਦਰ ਸਿੰਘ ਜੀ ਕੈਨੇਡਾ ਪ੍ਰਧਾਨ ਉਹ ਕਹਿ ਰਿਹਾ ਵੀ ਲਾਈਵ ਦੇ ਨਾਲ ਜੁੜਿਆ ਜੀਵਨ ਟਵਾਣਾ ਜੀ, ਮਨਪ੍ਰੀਤ ਕੈਨੇਡਾ, ਬੱਬੂ ਕੈਨੇਡਾ, ਸੁਖ ਕੈਨੇਡਾ, ਹੈਰੀ ਕੈਨੇਡਾ, ਇਹਨਾਂ ਸਾਰੇ ਵੀਰਾਂ ਦਾ ਧੰਨਵਾਦ ਹੈ। ਮੈਕ ਕੈਨੇਡਾ ਜਿੰਨੇ ਵੀ NRI ਵੀਰ ਇਹਨਾਂ ਮੈਚਾਂ ਨੂੰ ਲਾਈਵ ਤੱਕ ਰਿਹਾ ਕਬੱਡੀ 365.com ਦੇ ਜ਼ਰੀਏ ਆਪਾਂ ਧੰਨਵਾਦ ਕਰਾਂਗੇ। ਲਓ ਵੀਰਪਾਲ ਕਬੱਡੀ ਪਾ ਰਹੀ ਹੈ ਤੇ ਜਿਹੜਾ ਟੈਕਨੀਕਲ ਅੰਕ ਹੈ ਉਹ ਰੇਡਰ ਦੇ ਉੱਤੇ ਹੈ ਕਿਉਂਕਿ ਕਿੱਟ ਫਾਊਲ ਹੈ ਤੇ ਦਿਆਲਪੁਰੇ ਦੇ ਦੇਵ ਨੇ ਫੈਸਲਾ ਕੀਤਾ ਵੀ ਨੰਬਰ ਧਾਵੀ ਦੇ ਹਿੱਸੇ ਬਾਬਾ ਕੁੰਦਰ ਸਿੰਘ ਕਾਜ ਮਹਾਰ ਦੀ ਟੀਮ ਦੇ ਲਈ ਜਾ ਜੁੜਿਆ। ਇੱਧਰ ਰੌਂਦੇ ਜੀ ਰਾਜੂ ਕਬੱਡੀ ਪਾ ਰਹੀ ਹੈ, ਲਓ ਮੈਦਾਨ ਵਿੱਚ ਰਾਜੂ ਦਾ ਬੋਲਿਆ ਹੋਇਆ ਧਾਵਾ ਤੇ ਦੂਜੇ ਪਾਸੇ ਗੱਲ ਬਣੂ ਜਾਂ ਨਹੀਂ ਸਵਾਲ ਆ ਰਿਹਾ ਕਿ ਖੁੱਲ ਕੇ ਜੇ ਤਾੜੀ ਮਾਰ ਦਿਓ ਸਾਰੇ ਦਰਸ਼ਕ ਵੀਰ। ਅਮਨ ਨੇ ਜੱਫਾ ਲਾਇਆ, ਲਓ ਰਾਜੂ ਦੀ ਕਬੱਡੀ ਤੇ ਅਮਨ ਦਾ ਜੱਫਾ ਲੱਗਿਆ, ਇੱਧਰ ਹੈਪੀ ਕਬੱਡੀ ਪਾ ਰਹੀ ਹੈ। ਲਓ ਹੁਣ ਜੇ ਰੌਂਦੇ ਦੀ ਤਰਫੋਂ ਜੱਫਾ ਲੱਗੇਗਾ ਫਿਰ ਸਵਾਦ ਆਵੇਗਾ। ਲਓ ਹੈਪੀ ਦੀ ਕਬੱਡੀ ਹੈ, ਸੈਦੋ ਵਾਲਾ ਤਿੰਨ ਮੁਟਿਆਰਾਂ ਤਿਆਰ ਹੈ। ਇੱਧਰ ਹੈਪੀ ਦਾ ਬੋਲਿਆ ਹੋਇਆ ਧਾਵਾ ਕਿ ਪੁੱਤ ਤੇ ਆਖਰ ਬਦਲ ਜਾਂਦੇ ਨੇ ਲਾਲਚ ਦੇ ਵਿੱਚ ਆ ਕੇ, ਧੀਆਂ ਮੰਗਣ ਸੁੱਖ ਮਾਪਿਆਂ ਦੀ ਸਹੁਰੇ ਘਰ ਵੀ ਜਾ ਕੇ। ਭਗਤੇ ਭਾਈਕੇ ਵਾਲਾ ਲਿਖਦਾ ਧੀਆਂ ਦੇ ਦੁੱਖ, ਰੋ ਪਈ ਕਲਮ ਨਾਲੇ ਰੋ ਪਿਆ ਉਹ, ਪੁੱਤਾਂ ਨਾਲ ਵੱਧ ਧੀਆਂ ਲੈਂਦੀਆਂ ਨੇ ਮੋਹ, ਕਿ ਪੜ ਲੈ ਵੇ ਤਾਜ਼ਾ ਅਖਬਾਰ ਆ ਗਿਆ ਕਿੱਡਾ ਵੱਡਾ ਦੁਨੀਆਂ ਤੇ ਭਾਰ ਆ ਗਿਆ। ਨਵ ਜ਼ਮੀ ਬੱਚੀ ਨੂੰ ਕੋਈ ਸੁੱਟ ਗਿਆ ਗੱਡੀ ਦੀ ਨੀ ਤੇ, ਖੌਰੇ ਕਿਸ ਚੰਦਰੀ ਦੇ ਫੁੱਟ ਕੇ ਕਰਮ, ਧੀਆਂ ਦੇ ਕਾਤਲਾਂ ਨੂੰ ਆਉਂਦੀ ਨੀ ਸ਼ਰਮ, ਧੀਆਂ ਦੇ ਕਾਤਲਾਂ ਨੂੰ ਆਉਂਦੀ ਨੀ ਸ਼ਰਮ। ਇੱਧਰ ਨੋਨਾ ਕਹਿੰਦੇ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਬਹੁਤ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦੀ ਹੋਈ। ਇਹ ਵੀ ਲੜਕੀ ਕਹਿੰਦੇ ਵਰਲਡ ਕੱਪ ਦੇ ਵਿੱਚ ਮੇਰੇ ਵੀਰੋ ਆਪਣੀ ਖੇਡ ਦਾ ਜਿਹੜਾ ਜਲਵਾ ਦਿਖਾਇਆ। ਅਗਲੀ ਕਬੱਡੀ ਖੇਡ ਮੈਦਾਨ ਵਿੱਚ ਪੈ, ਵਿੱਚ ਗਮਨ ਦੇ ਕੁੰਡੇ ਤੇ ਸ਼ਹਿਰ ਪਧਾਉਣ ਦੀ ਚਾਟੀ, ਸ਼ਹਿਰ ਪਧਾਉਣ ਦੀ